ਕੰਮ ਚੱਲ ਰਿਹਾ ਸੀਗਾ ਸ਼ਾਮ ਨੂੰ ਡਿਸਟ੍ਰਿਬਿਊਟਰ ਵੱਲੋਂ ਆਇਆ ਹੋ ਗਿਆ ਇਹ ਸਾਲ ਤੱਕ वाहिगुरु जी का खालसा वाहिगुरु जी की फतेह। सो अज फरीदकोट जिहड़ा सिनेमा बनिया होया उत्थे असीं आए सीगे फतेह यूनियन वालों किसान यूनियन फतेह वालों ते सानू पता लग्या कि इत्थे दास्तान ए सरहिंद मूवी जिहड़ी बनाई गई आ साहिबजादियां दे रिलेटड ते उस मूवी दे विच जिहड़ा आपां नूं पता कि एस जी पी सी वालों खालसा साहिब वालों भी जिहड़ा बैन लाया होया ते होर सारियां पंथक जथेबंदियां साडे हिरदे वरूंदरे जांदे आ कदों क्योंकि उहदे विच ਸਵਾਂਗ ਰਚਾਇਆ ਗਿਆ ਸਾਹਿਬਜ਼ਾਦਿਆਂ ਦਾ ਐਨੀਮੇਸ਼ਨ ਮੂਵੀ ਬਣਾਈ ਹੋਈ ਆ ਅਤੇ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਹਿਬਜ਼ਾਦਿਆਂ ਨੂੰ ਐਜ਼ ਏ ਕਾਰਟੂਨ ਵਿਖਾਇਆ ਜਾਵੇ। ਮਤਲਬ ਦਿਲ ਨੂੰ ਦੁੱਖ ਹੁੰਦਾ ਜਦੋਂ ਬੱਚੇ ਬਾਹਰ ਨਿਕਲਦੇ ਆ ਵੇਖ ਕੇ ਅਤੇ ਉਹ ਖੁਦ ਆਪਦੇ ਘਰਦਿਆਂ ਨੂੰ ਇਹ ਕਹਿੰਦੇ ਆ ਕਿ ਨਾਈਸ ਕਾਰਟੂਨ ਅਤੇ ਹੁਣ ਤੁਸੀਂ ਆਪ ਸਮਝ ਸਕਦੇ ਆ ਕਿ ਗਾਂਹ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਕੀ ਉਹਨੂੰ ਦੱਸਾਂਗੇ ਆਪਾਂ। ਸੋ ਆਪਾਂ ਉਹਨਾਂ ਨੂੰ ਐਜ਼ ਏ ਕਾਰਟੂਨ ਸ਼ਹੀਦਾਂ ਨੂੰ ਐਜ਼ ਏ ਕਾਰਟੂਨ ਜਾਂ ਗੁਰੂ ਸਾਹਿਬ ਨੂੰ ਐਜ਼ ਏ ਕਾਰਟੂਨ ਆ ਜਿਹੜੀ ਸਾਹਿਬਜ਼ਾਦਿਆਂ ਦੀ ਪਦਵੀ ਆ ਉਹ ਬਹੁਤ ਉੱਚੀ ਆ ਉਹ ਕੋਈ ਆਪਾਂ ਨੋਰਮਲ ਨਾ ਗਿਣੀਏ ਜਾਂ ਕੋਈ ਵੀ ਜਿਹੜਾ ਬੰਦਾ ਆ ਜਾਂ ਬੱਚਾ ਉਹ ਉਹਨਾਂ ਦੀ ਕਾਪੀ ਨਹੀਂ ਕਰ ਸਕਦਾ। ਸੋ ਇਸ ਗੱਲ ਕਰਕੇ ਅਸੀਂ ਇੱਥੇ ਆਏ ਸੀ ਸਿਨੇਮੇ ਵਾਲਿਆਂ ਨਾਲ ਗੱਲ ਹੋਈ ਆ ਸੋ ਇਹਨਾਂ ਨੇ ਮੰਨਿਆ ਕਿ ਅਸੀਂ ਅੱਗੇ ਤੋਂ ਜਿਹੜਾ ਉਹ ਇੱਥੇ ਮੂਵੀ ਜਿਹੜੀ ਆ ਉਹ ਨਹੀਂ ਚਲਾਵਾਂਗੇ ਫਲੈਕਸ ਬੋਰਡ ਵਗੈਰਾ ਖੁਦ ਹੀ ਲਾਉਣਗੇ। ਤੁਸੀਂ ਦੇਖ ਸਕਦੇ ਹੋ ਲਾ ਰਿਹਾ ਵੀਰ ਸਾਹਮਣੇ ਲਾ ਰਿਹਾ ਫਲੈਕਸ ਬੋਰਡ। ਸੋ ਇਹਨਾਂ ਦਾ ਵੀ ਧੰਨਵਾਦ ਚੰਗੀ ਗੱਲ ਆ। ਸੋ ਇਹਨਾਂ ਨੇ ਮੰਨੀ ਆ ਗੱਲ ਮੰਨੀ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਪਰਸੋਂ ਤੱਕ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਜਿੱਥੇ ਵੀ ਮੂਵੀ ਲੱਗੀ ਹੋਈ ਆ ਉੱਥੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਮੂਵੀ ਜਿਹੜੀ ਆ ਬੰਦ ਕੀਤੀ ਜਾਵੇ। ਫਿਰ ਐਵੇਂ ਮਜਬੂਰਨ ਤੌਰ 'ਤੇ ਸਾਨੂੰ ਇਹ ਨਾ ਕਿਹਾ ਤੁਸੀਂ ਇਹ ਨਾ ਕਿਹੋ ਮੁੜ ਕੇ ਵੀ ਤੁਸੀਂ ਆਉਣੇ ਹੋ ਤੁਸੀਂ ਇੱਥੇ ਕੋਈ ਗੱਲਬਾਤ ਕਿਉਂ ਕਰਦੇ ਹੋ ਕਿਸ ਤਰ੍ਹਾਂ ਦੀ ਗੱਲਬਾਤ ਕਰਦੇ ਹੋ ਕਿਉਂਕਿ ਸਾਰੇ ਪੰਜਾਬ ਦੇ ਵਿੱਚ ਮੀਡੀਆ ਦੇ ਵਿੱਚ ਸਾਰੇ ਕਿਤੇ ਪਤਾ ਕਿ ਜਿਹੜੀ ਇਹ ਮੂਵੀ ਬਿਲਕੁਲ ਬੈਨ ਆ। ਸੋ ਜੇ ਮਤਲਬ ਆਪਾਂ ਇਹ ਵੀ ਕੁਛ ਇਹ ਵੀ ਕਹਿ ਦਿੰਦੇ ਆ ਕਿ ਜੀ ਐਸ ਜੀ ਪੀ ਸੀ ਵੱਲੋਂ ਨਹੀਂ ਬੈਨ, ਠੀਕ ਆ, ਅਤੇ ਜੇ ਐਸ ਜੀ ਪੀ ਸੀ ਵੱਲੋਂ ਵੀ ਬੈਨ ਨਹੀਂ ਫਿਰ ਵੀ ਸਾਨੂੰ ਇਤਰਾਜ਼ ਆ ਕਿਉਂਕਿ ਅਸੀਂ ਸਾਹਿਬਜ਼ਾਦਿਆਂ ਨੂੰ ਐਜ਼ ਏ ਐਨੀਮੇਟਰ ਨਹੀਂ ਵੇਖ ਸਕਦੇ, ਐਜ਼ ਏ ਐਨੀਮੇਸ਼ਨ ਨਹੀਂ ਵੇਖ ਸਕਦੇ, ਅਸੀਂ ਉਹਨਾਂ ਨੂੰ ਐਜ਼ ਏ ਕਾਰਟੂਨ ਨਹੀਂ ਵੇਖ ਸਕਦੇ। ਥੋੜ੍ਹਾ ਪਹਿਲੀ ਗੱਲ ਤਾਂ ਇਹ ਕਿ ਸਿੱਖ ਪਰੰਪਰਾਵਾਂ ਜਿਹੜੀਆਂ ਉਹ ਬੜੀਆਂ ਵਡਮੁੱਲੀਆਂ ਅਤੇ ਸ਼ਹੀਦਾਂ ਜਿਹੜਾ ਜਿਹੜਾ ਸ਼ਹਾਦਤਾਂ ਉਹ ਬੜੀਆਂ ਅਦੁੱਤੀਆਂ ਹੈ। ਇਹਦੇ ਵਿੱਚ ਕੋਈ ਵੀ ਪਹਿਲਾਂ ਵੀ ਬਹੁਤ ਵਾਰ ਵਿਵਾਦ ਉੱਠਿਆ ਹੈ ਵੀ ਇਹਨਾਂ ਸ਼ਹੀਦਾਂ ਦਾ ਕੋਈ ਕਿਰਦਾਰ ਨਹੀਂ ਨਿਭਾ ਸਕਦਾ, ਇਹਨਾਂ ਨੂੰ ਐਜ਼ ਏ ਕਾਰਟੂਨ ਨਹੀਂ ਨਿਭਾ ਸਕਦਾ, ਵੀ ਜਿਹੜੀਆਂ ਪੰਥਕ ਜਥੇਬੰਦੀਆਂ ਉਹਨਾਂ ਨੂੰ ਜ਼ਰੂਰ ਭਰੋਸੇ ਵਿੱਚ ਲੈ ਲੈਣਾ ਚਾਹੀਦਾ ਅਜਿਹੀ ਫਿਲਮ ਬਣਾਉਂਦੇ ਆ, ਕਿਉਂਕਿ ਜੇ ਕਿਸੇ ਨੂੰ ਸਿੱਖੀ ਸਰੂਪ ਦਾ ਸ਼ਹੀਦ ਚੰਗੇ ਲੱਗਦੇ ਆ ਤਾਂ ਪਹਿਲਾਂ ਜੇ ਉਹ ਰੋਲ ਨਿਭਾਉਣਾ ਹੀ ਹੈ ਤਾਂ ਭਾਈ ਤਾਰੂ ਸਿੰਘ ਦਾ ਨਿਭਾ ਲੈਣ, ਇੱਕ ਚੌਂਕ ਜਾ ਕੇ ਖੋਪਰੀ ਤਾਰ ਲੈਣ, ਭਾਈ ਦਿਆਲਾ ਜੀ ਦਾ ਰੋਲ ਨਿਭਾ ਲੈਣ, ਉਹਦੇ ਵਿੱਚ ਡੇਗੇ ਦੇ ਵਿੱਚ ਉਬਲ ਕੇ ਭਾਈ ਮਤੀ ਦਾਸ ਦਾ ਰੋਲ ਰੂਹ ਦੇ ਵਿੱਚ ਲਪੇਟ ਕੇ ਸਾੜਿਆ ਗਿਆ ਸੀ ਨਿਭਾ ਲੈਣ, ਅਸਲੀ ਰੋਲ ਨਿਭਾਉਣ ਫਿਰ ਜੇ ਨਿਭਾਉਣ ਤਾਂ ਜਿਹੜਾ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਮਕਸਦ ਨਾਲ ਜਿਹੜਾ ਕੰਮ ਕੀਤਾ ਜਾਂਦਾ ਉਹ ਵੀ ਅਸੀਂ ਚੇਤਾ ਕਰਦੇ ਹਾਂ। ਬਿਲਕੁਲ ਇਹ ਇਹਦੇ ਵਿੱਚ ਜਿਹੜੀ ਸਾਹਿਬਜ਼ਾਦਿਆਂ ਦੀ ਨੂੰ ਐਜ਼ ਏ ਕਾਰਟੂਨ ਦਿਖਾਇਆ ਬਹੁਤ ਮਾੜੀ ਗੱਲ ਹੈ, ਕਿਉਂਕਿ ਦੁਨੀਆ ਭਰ ਦੇ ਵਿੱਚ ਉਹਨਾਂ ਦੀਆਂ ਸ਼ਹਾਦਤ ਜਿਹੜੀ ਲਾਸ਼ਾਂ ਨਹੀਂ ਉਹ ਤਾਂ ਨਹੀਂ ਕੀਤੀ ਜਾ ਸਕਦੀ।
इस वीडियो नू अगे शेयर जरूर करना जी। कृपा करके साडे चैनल नू सब्सक्राइब जरूर कर लो जी। हुण तुसी फास्ट अनयूज पंजाब दी ऐप प्ले स्टोर तो इंस्टॉल करके नवियां अते ताज़ा खबरां पढ़ अते देख सकदे हो।